साहिबजादा अजीत सिंह, साहिबजादा जुझार सिंह की शहीदी हो चुकी है। आखिरी मौके गुरु साहब दो गज़ कपड़ा भी अपने पुत्रां दे शरीर ते पाए बगैर ही चमकौर की गढ़ी चो निकल गए। दूजे पासे छोटे साहबजादे साहबजादा जोरावर सिंह ते साहबजादा फतेह सिंह सिखी सिदक की अदुत्ती मिसाल बनन लई तैयार बर तैयार ने। छोटे साहबजादे सिखी सिदक दे इम्तिहान दे सिखी सिदक दे जहूर दे सब तो छोटे शहीद हैं। और फतेहगढ़ साहब जो गुरुद्वारा है ये उस जहूर दा उस शहीदी दी दास्तान दी दर्दनाक दास्तान दी मैनीफेस्टेशन दा संसार विच सब तो वड्डा तीर्थ स्थान है। इहदे च विचित्र गल ये हुई कि जो अज मैं समझदा सानू सब नू महसूस करना चाहिए और उन्हां लोकां नू जो अपने सिदकों हार चुके ने 300 साल दे सफर विच ये शहीदियां नू लगभग 310 साल 10-11 साल होए ने। असी 310-11 साल विच सिदक तो हार गए, सिदक नू पिठ दित्ती ते ये सिदक दा इम्तिहान गुरु दसम पातशाह दे सब तो छोटे साहबजादे बाबा फतेह सिंह जिन्हां दी उम्र उस वेले 7 साल सी, 7.5-7 साल की उम्र सी। वड्डे साहबजादे बाबा जोरावर सिंह जिन्हां की उम्र उस वेले 9 साल की सी। इस कठिन प्रीख्या विचों गुरु जी दे साहबजादे नूं ही गुजरना पिया और उन्होंने अपने सिदक ते जिस बेबाकी जिस लासानी ढंग दे नाल और जिस सिदक दे नाल उन्होंने पहरा दिता इहदी मिसाल दुनिया विच किते नहीं। मैं समझदा कि जदों छोटे साहबजादे और माता गुजरी जी नूं मुरिंडे दे लागे पिंड सहेड़ी जो गंगू रसोईए दा पिंड है उत्थों मुरिंडे दे कुतवाल ने जदों सूह दित्ती गंगू रसोईए ने जाके कि गुरु जी दे लाल और गुरु जी दे माता जी मेरे पास ठहरे हुए ने, जे तुसीं उन्हां नूं गिरफ़्तार करना चाहुंदे हो गिरफ़्तार कर लो। उन्हां भुखण भाणे बच्चियां नूं माता जी नूं जिहड़े उस तों पहलां भी बड़े कष्ट विचों गुजरे सन, परिवार दा विछोड़ा जदों सरसा दे कंढे ते होया जिस नामाकूल हालात विच बच्चियां नूं लै के माता गुजरी जी गंगू दे घर पहुँचे, वह भी विथिया जे बयान करां तां वह भी बड़ा दर्दनाक सफ़र है। लेकिन जदों गिरफ़्तारी हुई तो उन्हां नूं मुरिंडे दे थाने विच लै आंदा मुरिंडे दे कोतवाल ने। सूबा सरहंद नूं सूचना दित्ती वजीद खान नूं कि गुरु गोबिंद सिंह महाराज दे माता जी और उन्हां दे दो छोटे साहबजादे असी हिरासत विच लै लए ने। सूबा सरहंद ने कैर विच आ के हुक्म कीता कि उन्हां नूं मेरी अदालत विच पेश कीता जाए। सरहंद तो मुरिंडे दा जिहड़ी फासला है वह लगभग 12-14 किलोमीटर बनता है। मुरिंडे तो दोनों साहबजादियां नूं तुसीं सारा मंजर अपने सामने लियाओ कि 7 ते 9 साल के दो बच्चे ने ते माता जी ने, उन्हां नूं पैदल तोरिया जांदा। उन्हां दे आले दुआले कुतवाल ते होर जिहड़े पुलिस दे उस वेले दे हाकम ने वह घोड़े आते ने, बच्चे पैदल तुर रहे ने। जे आहिस्ता तुरदे ने ਤਾਂ ਕੋਤਵਾਲ ਅਤੇ ਦੂਸਰੇ ਪੁਲਿਸ ਦੇ ਅਹਿਲਕਾਰ ਉਹਨਾਂ ਦੇ ਘੋੜੇ 'ਤੇ ਬੈਠੇ ਛਾਂਟੇ ਮਾਰਦੇ ਨੇ ਕਿ ਤੇਜ਼ ਤੁਰੋ। ਸੋ ਪੈਦਲ ਚਲਾ ਕੇ ਉਹਨਾਂ ਨੂੰ ਸਰਹੰਦ ਲਿਆਂਦਾ ਗਿਆ। ਸਵੇਰ ਦੇ ਤੁਰੇ ਥੱਕੇ ਟੁੱਟੇ ਉਹ ਬੱਚੇ ਸਰਹੰਦ ਪਹੁੰਚੇ ਔਰ ਸੂਚਿਤ ਕੀਤਾ ਗਿਆ
ਅਜੀਤ ਖਾਨ ਨੂੰ ਕਿ ਸਰਹੰਦ ਲਿਆਂਦੇ ਗਏ ਨੇ, ਹਿਰਾਸਤ ਵਿੱਚ ਨੇ। ਅਤੇ ਸਰਹੰਦ ਜੇ ਤੁਸੀਂ ਗੁਰਦੁਆਰਾ ਸਾਹਿਬ ਦਰਸ਼ਨਾਂ ਲਈ ਜਾਓ, ਥੋੜ੍ਹੀ ਜਿਹੀ ਵਿੱਥ 'ਤੇ ਗੁਰਦੁਆਰਾ ਮਾਤਾ ਗੁਜਰੀ ਜੀ ਦਾ ਹੈ, ਜਿਸ ਨੂੰ ਠੰਡੇ ਬੁਰਜ ਦੇ ਨਾਂ ਨਾਲ ਜਾਣਿਆ ਜਾਂਦਾ। ਇਹ ਠੰਡਾ ਬੁਰਜ ਉਸ ਵੇਲੇ ਦੇ ਬਾਦਸ਼ਾਹ ਨੇ ਗਰਮੀਆਂ ਦੇ ਦਿਨ ਵਿੱਚ ਆਰਾਮ ਕਰਨ ਦੇ ਵਾਸਤੇ ਉਸਾਰਿਆ ਸੀ। ਜੋ ਗਰਮੀਆਂ ਵਿੱਚ ਵੀ ਠੰਡਾ ਰਹਿੰਦਾ ਸੀ ਉਹ ਬੁਰਜ ਦੇ ਅੰਦਰ ਜਿਹੜੇ ਕਮਰੇ ਸੀ। ਬੱਚਿਆਂ ਨੂੰ ਇਹ ਹੁਕਮ ਕੀਤਾ ਗਿਆ ਕਿ ਇਹਨਾਂ ਨੂੰ ਪੋਹ ਦੇ ਮਹੀਨੇ 'ਚ, ਇਹ 11 ਪੋਹ ਦਾ ਜ਼ਿਕਰ ਹੈ, ਕਿ ਇਹਨਾਂ ਨੂੰ ਉਸ ਬੁਰਜ ਵਿੱਚ ਰੱਖਿਆ ਜਾਏ, ਉੱਪਰ ਵਾਲੇ ਕਮਰੇ 'ਚ, ਔਰ ਭੁੱਖਣ ਭਾਣੇ ਰੱਖਿਆ ਜਾਏ, ਓਡਨ ਨਾ ਦਿੱਤਾ ਜਾਏ, ਨਾ ਕੋਈ ਬਿਸਤਰ, ਨਾ ਕੋਈ ਬਸਤਰ, ਅਤੇ ਨਾ ਕੋਈ ਰਜਾਈ, ਨਾ ਅੰਨ, ਨਾ ਪਾਣੀ। ਦੇ ਵਰ ਟੇਕਨ ਟੂ ਦ ਬੁਰਜ, ਬੁਰਜ ਵਿੱਚ ਰੱਖੇ। ਹੁਣ ਤੁਸੀਂ ਆਪਣੇ ਤਸੱਵਰ 'ਚ ਲਿਆਓ ਕਿ ਮਾਸੂਮ ਸਾਹਿਬਜ਼ਾਦਿਆਂ ਨੇ ਆਪਣੀ ਦਾਦੀ ਨੂੰ ਉਸ ਰਾਤ ਕਿਹੜੇ ਕਿਹੜੇ ਸਵਾਲ ਕੀਤੇ ਹੋਣਗੇ। ਪੁੱਛਿਆ ਹੋਵੇਗਾ ਨਾ ਕਿ ਬਿਸਤਰ ਕਿਉਂ ਨਹੀਂ, ਬਸਤਰ ਕਿਉਂ ਨਹੀਂ, ਰੋਟੀ ਕਿਉਂ ਨਹੀਂ, ਪਾਣੀ ਕਿਉਂ ਨਹੀਂ ਦਿੱਤਾ ਜਾ ਰਿਹਾ, ਬੁਰਜ ਵਿੱਚ ਬੰਦ ਕਿਉਂ ਕੀਤਾ। ਇਹ ਸਵਾਲਾਂ ਦੇ ਜਵਾਬ ਮਾਤਾ ਗੁਜਰੀ ਜੀ ਨੇ ਕਿੰਜ ਦਿੱਤੇ ਹੋਣਗੇ, ਕੀ ਧਰਵਾਸ ਦਿੱਤਾ ਹੋਏਗਾ, ਇਸ ਦੀ ਕਲਪਨਾ ਕਰਨੀ ਹੀ ਮੁਸ਼ਕਿਲ ਹੈ। ਉਹ ਜਿਹੜਾ ਰਾਤ ਭਰ ਦਾ ਵਾਰਤਾਲਾਪ ਹੈ, ਸਵੇਰੇ ਤੜਕਸਾਰ ਇਹ ਸੁਨੇਹਾ ਆ ਜਾਂਦਾ ਕਿ ਅੱਜ ਇਹਨਾਂ ਨੂੰ ਸੂਬੇ ਦੀ ਅਦਾਲਤ ਵਿੱਚ ਪੇਸ਼ ਕਰਨਾ ਹੈ। ਮਾਤਾ ਜੀ ਤਿਆਰ ਬਰ ਤਿਆਰ ਕਰਕੇ ਵਾਰ ਵਾਰ ਉਹਨਾਂ ਨੂੰ ਇਹ ਪ੍ਰੇਰਨਾ ਦਿੰਦੇ ਨੇ ਕਿ ਵੇਖਿਓ ਸਿਦਕ ਤੋਂ ਨਾ ਹਾਰਿਓ, ਤੁਸੀਂ ਦਸ਼ਮੇਸ਼ ਦੀ ਲਾ ਲਓ, ਦਸ਼ਮੇਸ਼ ਦੇ ਨਾਂ ਨੂੰ ਲਾਜ ਨਾ ਲਵਾ ਦੇਣਾ। ਇਹ ਪ੍ਰੇਰਨਾ ਦਾਦੀ ਦਿੰਦੀ ਹੈ ਬੱਚਿਆਂ ਨੂੰ। 7 ਤੇ 9 ਸਾਲ ਦੇ ਬੱਚੇ ਦਾਦੀ ਨੂੰ ਭਰੋਸਾ ਦੇ ਕੇ ਜਾਂਦੇ ਨੇ ਕਿ ਸਿਦਕ ਤੋਂ ਨਹੀਂ ਆ ਰਹਾ, ਫਤਿਹ ਬੁਲਾ ਕੇ ਜਾਂਦੇ ਨੇ। ਉਹਨੇ ਕਿਹਾ ਜਾਂਦੇ ਹੀ ਸੂਬੇ ਨੂੰ ਫਤਿਹ ਗਜਾਉਣੀ ਹੈ। ਇੰਤਜ਼ਾਮ ਇਹ ਕੀਤਾ ਗਿਆ ਕਿ ਬੱਚਿਆਂ ਨੂੰ ਸੂਬੇ ਦੀ ਕਚਹਿਰੀ ਵਿੱਚ ਲਿਆਉਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਬਾਰੀ ਥਾਈ ਨੰਘਾਇਆ ਗਿਆ। ਅਸੀਂ ਆਪਣੇ ਅੱਖੀਂ ਜਦੋਂ ਉੱਥੇ ਸਕੂਲ ਵਿੱਚ ਪੜ੍ਹਦੇ ਸਾਂ ਉਹ ਖਿੜਕੀ ਛੋਟੀ ਬਾਰੀ ਦੇਖੀ। ਮਕਸਦ ਇਹ ਸੀ ਕਿ ਜਦੋਂ ਉਹ ਉਸ ਖਿੜਕੀ ਵਿੱਚੋਂ ਲੰਘਣਗੇ ਤਾਂ ਉਹ ਪਹਿਲਾਂ ਸਿਰ ਅੱਗੇ ਕਰਨਗੇ ਅਤੇ ਉਹਨਾਂ ਦਾ ਸਿਰ ਜਿਹੜਾ ਹੈਗਾ ਆਪਣੇ ਆਪ ਹੀ ਵਜੀਦ ਖਾਨ ਵੱਲ ਨੂੰ ਝੁੱਕ ਜਾਏਗਾ ਅਤੇ ਸਜਦਾ ਹੋ ਜਾਏਗਾ। ਤੁਸੀਂ ਉਹਨਾਂ ਦੀ ਕੌਨਸ਼ੀਅਸਨੈਸ ਦੇਖੋ ਉਸ ਵੇਲੇ ਦੀ, ਕਿ ਬੱਚਿਆਂ ਨੇ ਸੀਸ ਝੁਕਾ ਕੇ ਅੱਗੇ ਕਰਨ ਦੀ ਬਜਾਏ ਪਹਿਲਾਂ ਆਪਣੇ ਪੈਰ ਅੱਗੇ ਕੀਤੇ, ਫਿਰ ਉਸ 'ਚੋਂ ਨਿਕਲੇ ਆਹਿਸਤਾ ਆਹਿਸਤਾ। ਇਹ ਸਾਰਾ ਜਿਹੜਾ ਮੰਜ਼ਰ ਸੀ ਇਹ ਵਜੀਦ ਖਾਨ ਸਾਹਮਣੇ ਉਸਦਾ ਮਸਨਦ ਤਖ਼ਤ ਲੱਗਿਆ ਸੀ, ਉਹ ਦੇਖ ਰਿਹਾ ਕਿ ਬੱਚੇ ਕਰ ਕੀ ਰਹੇ ਨੇ। ਆਉਂਦੇ ਹੀ ਜਦੋਂ ਸਿਪਾਹੀਆਂ ਨੇ ਵਜੀਦ ਖਾਨ ਦੇ ਸਾਹਮਣੇ ਉਹਨਾਂ ਨੂੰ ਪੇਸ਼ ਕੀਤਾ ਅਤੇ ਦੋਨਾਂ ਸਾਹਿਬਜ਼ਾਦਿਆਂ ਨੇ ਗੱਜ ਕੇ ਫਤਿਹ ਗਜਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ 'ਤੇ ਵਜੀਦ ਖਾਨ ਕ੍ਰੋਧਵਾਨ ਹੋ ਉੱਠਿਆ। ਭੁੱਖਣ ਭਾਣੇ ਗੁਰੂ ਗੋਬਿੰਦ ਸਿੰਘ ਦੇ ਇਹ ਦੋ ਬਾਲ, ਇਹਨਾਂ ਦੀ ਇਹ ਜ਼ਰੂਰਤ, ਇਹ ਮੇਰੇ ਵੱਲ ਪਹਿਲਾਂ ਜੁੱਤੀ ਕਰਨ ਫਿਰ ਆ ਕੇ ਮੈਨੂੰ ਫਤਿਹ ਗਜਾਉਣ। ਅਤੇ ਪਹਿਲਾ ਹੁਕਮ ਉਹਨੇ ਚਾੜਿਆ ਵੀ ਪਹਿਲਾਂ ਇਹਨਾਂ ਨੂੰ ਖਮਚੇ ਮਾਰੇ ਜਾਣ। ਖਮਚੀ ਜਿਹੜੀ ਹੈ ਉਹ ਕਹਿੰਦੇ ਨੇ ਜਿਹੜੀ ਚਮੜੇ ਦਾ ਛਾਂਟਾ ਹੁੰਦਾ ਜੋ ਅਕਸਰ ਘੋੜਿਆਂ ਦੇ ਮਾਰਦੇ ਹਾਂ ਆਪਾਂ, ਘੋੜਿਆਂ ਨੂੰ ਚਾਬਕ ਜਿਸ ਨੂੰ ਅਸੀਂ ਕਹਿੰਦੇ ਹਾਂ। ਇਸ ਦਾ ਪਹਿਲਾਂ ਨਹੀਂ ਸੀ ਜ਼ਿਕਰ ਸੁਣਿਆ ਅਸੀਂ ਇਤਿਹਾਸ ਵਿੱਚ, ਮੈਂ ਇਤਿਹਾਸ ਦਾ ਵਿਦਿਆਰਥੀ ਹਾਂ। ਜਦੋਂ ਖੋਜ ਕੀਤੀ ਤਾਂ ਮੇਰੇ ਸਾਹਮਣੇ
ਬਾਬਾ ਦੁੱਨਾ ਸਿੰਘ ਹਡੂਰੀਆ ਜੋ ਗੁਰੂ ਦਸਮ ਪਾਤਸ਼ਾਹ ਹਜ਼ੂਰ ਦੇ ਸਮਕਾਲੀ ਸਨ ਔਰ ਉਹਨਾਂ ਦੇ ਵਾਕਿਆ ਨਵੀਸ ਸਨ। ਅਨੰਦਪੁਰ ਸਾਹਿਬ ਗੁਰੂ ਸਾਹਿਬ ਨਾਲ ਹੀ ਵਿਰਾਜਦੇ ਸਨ। ਅਨੰਦਪੁਰ ਛੱਡਣ ਵੇਲੇ ਗੁਰੂ ਸਾਹਿਬ ਨੇ ਬਾਬਾ ਦੁੱਨਾ ਸਿੰਘ ਹਡੂਰੀਏ ਨੂੰ ਇਹ ਆਦੇਸ਼ ਕੀਤਾ ਕਿ ਤੁਸੀਂ ਗੁਰੂ ਪੰਥ ਦੀ ਸੇਵਾ ਜਿਹੜੀ ਹੈ ਉਹ ਤਲਵਾਰ ਨਾਲ ਨਹੀਂ ਕਲਮ ਨਾਲ ਕਰਨੀ ਹੈ। ਹੁਣ ਬੜਾ ਕੁਝ ਵਾਪਰਨਾ ਹੈ, ਇਤਿਹਾਸ ਦਾ ਇੱਕ ਖਾਸ ਜਿਹੜਾ ਚੈਪਟਰ ਹੈ ਉਹ ਸ਼ੁਰੂ ਹੋਣ ਵਾਲਾ ਹੈ ਅਤੇ ਤੁਸੀਂ ਇਸ ਨੂੰ ਕਲਮ ਬੰਦਿਆ ਕਰਨਾ ਹੈ। ਅਤੇ ਬਾਬਾ ਦੁੱਨਾ ਸਿੰਘ ਹਡੂਰੀਆ ਦਸਮ ਪਾਤਸ਼ਾਹ ਦਾ ਹੁਕਮ ਮੰਨ ਕੇ ਉਹ ਉਹਨਾਂ ਦੇ ਕਾਫਲੇ ਤੋਂ ਥੋੜ੍ਹਾ ਦੂਰ ਰਹਿੰਦੇ ਸਨ ਅਤੇ ਉਹਨਾਂ ਨੇ ਇਹ ਸਾਰਾ ਇਤਿਹਾਸ ਕਲਮਬੰਦ ਕੀਤਾ। ਜਿਸ ਦਿਨ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਹੈ ਉਸ ਦਿਨ ਉਹ ਸਰਹੰਦ ਵਿੱਚ ਮੌਜੂਦ ਸਨ। ਉਹਨਾਂ ਨੇ ਆਪਣੀ ਕਿਰਤ ਜਿਸ ਦਾ ਨਾਂ ਹੀ ਹੈ ਕਥਾ ਗੁਰੂ ਜੀ ਕੇ ਸੂਤਨ ਕੀ, ਉਹਦੇ 'ਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਜ਼ਿਕਰ ਕੀਤਾ ਹੈ, ਕਿਉਂਕਿ ਉਹ ਸਮਕਾਲੀ ਸਨ, ਕਿਉਂਕਿ ਉਹ ਉਸ ਦਿਨ ਉੱਥੇ ਸਨ। ਇਸ ਲਈ ਉਹਨਾਂ ਦੇ ਨੈਰੇਟਿਵ ਨੂੰ ਅਸੀਂ ਸਭ ਤੋਂ ਅਥੈਂਟਿਕ ਮੰਨਦੇ ਹਾਂ। ਉਹ ਫਰਮਾਉਂਦੇ ਨੇ, ਖਮਚੀ ਸਾਥ ਜੋ ਲੱਗੇ ਤਬੈ ਦੁੱਖ ਦੇਵਣ। ਖਮਚੀ ਦਾ ਭਾਵ ਹੈ ਛਾਂਟਾ। ਇਹ ਜੋ ਬਾਲਕ ਫੂਲ ਧੂਪ ਨਹੀਂ ਖੇਵਣ, ਇਹ ਜਿਹੜੇ ਬੱਚੇ ਨੇ ਇਹ ਤਾਂ ਫੁੱਲਾਂ ਵਰਗੇ ਨੇ, ਇਹ ਤਾਂ ਤੇਜ਼ ਧੁੱਪ 'ਚ ਵੀ ਕਮਲਾਉਣ ਵਾਲੇ ਨੇ। ਤਦ ਮਲੇਰੀਏ ਕਹਿਓ ਜੜਾ ਜੜਾਂ ਤੁਮ ਜਾਹੇ ਹੀ, ਇਹ ਮਾਸੂਮ ਹੈ ਬਾਲ ਦਿਖਾਵੋ ਨਾਹੇ ਹੀ। ਨਵਾਬ ਮਲੇਰਕੋਟਲਾ ਸ਼ੇਰ ਮੁਹੰਮਦ ਖਾਨ ਜੋ ਉਸ ਵੇਲੇ ਮੌਜੂਦ ਸੀ ਸੂਬੇ ਦੀ ਕਚਹਿਰੀ ਵਿੱਚ, ਉਸਨੇ ਕਿਹਾ ਵੀ ਤੁਸੀਂ ਕਿਉਂ ਏਡਾ ਜ਼ੁਲਮ, ਜਦੋਂ ਉਹਨਾਂ ਦੇ ਜਾਬਕਾਂ ਮਾਰਨੀਆਂ ਸ਼ੁਰੂ ਕੀਤੀਆਂ, ਇਹ ਮਾਸੂਮ ਬੱਚਿਆਂ 'ਤੇ ਏਡਾ ਜ਼ੁਲਮ ਕਰ ਰਿਹਾ, ਤੇਰਾ ਕੁੱਲ ਨਾਸ ਹੋ ਜਾਏਗਾ, ਤੂੰ ਅੱਲਾ ਦੇ ਕਹਿਰ ਤੋਂ ਡਰ, ਇੰਜ ਨਾ ਕਰ। ਲੇਕਿਨ ਇਸ ਦੇ ਬਾਵਜੂਦ ਵੀ ਜਿਹੜਾ ਸੂਬਾ ਸਰਹੰਦ ਸੀ ਉਹ ਬਾਜ ਨਹੀਂ ਆਇਆ। ਉਹਨੇ ਕਿਹਾ ਪੁੱਛੋ ਇਹਨਾਂ ਨੂੰ ਇੱਕ ਵਾਰ ਭਈ ਇਹ ਇਸਲਾਮ ਕਬੂਲ ਕਰਦੇ ਹਨ ਜਾਂ ਨਹੀਂ। ਬੱਚਿਆਂ ਨੇ ਇਨਕਾਰ ਕਰ ਦਿੱਤਾ। ਉਸ ਤੋਂ ਬਾਅਦ ਉਹਨਾਂ ਨੂੰ ਕਚਹਿਰੀਆਂ ਵਿੱਚ ਹੀ, ਸੂਬੇ ਦੀ ਅਦਾਲਤ ਦੇ ਵਿੱਚ ਇੱਕ ਪਿੱਪਲ ਦਾ ਦਰੱਖਤ ਸੀ, ਉਹਨਾਂ ਦੇ ਹੱਥ ਪਿੱਛੇ ਬੰਨ ਕੇ ਉਸ ਪਿੱਪਲ ਨਾਲ ਨੂੜ ਦਿੱਤਾ ਗਿਆ ਔਰ ਹੁਕਮ ਕੀਤਾ ਸੂਬੇ ਨੇ ਕਿ ਇਹਨਾਂ ਦੀਆਂ ਅੱਖਾਂ ਵਿੱਚ ਦੂਰ ਤੋਂ ਗੁਲੇਲ ਦੇ ਰਾਹੀਂ, ਇਹਨਾਂ ਦੀਆਂ ਅੱਖਾਂ ਵਿੱਚ ਗੁਲੇਲੇ ਰੋੜੇ ਮਾਰੋ, ਤੀਰ ਵੀ ਚਲਾਓ। ਅਤੇ ਕਿਉਂਕਿ ਉਹ ਪਾਤਸ਼ਾਹ ਸੀ, ਉਸ ਉਹ ਗਵਰਨਰ ਸੀ, ਉਹਦਾ ਹੁਕਮ ਮੰਨ ਕੇ ਅਤੇ ਉਹਦੇ ਅਹਿਲਕਾਰਾਂ ਨੇ ਕੰਮ ਸ਼ੁਰੂ ਕੀਤਾ ਉਹਨਾਂ ਦੇ ਗਲੇਲਾਂ। ਇਹਦਾ ਜ਼ਿਕਰ ਵੀ ਬਾਬਾ ਦੁੱਨਾ ਸਿੰਘ ਹਡੂਰੀਆ ਕਰਦੇ ਨੇ ਕਿ ਰੱਜ ਕੋ ਪਾਏ ਪੀਪਲ ਬੰਨਦੇ, ਦੁਸ਼ਟ ਗੁਲੇਲੇ ਤੀਰ ਸੂ ਸਾਂਦੇ। ਦੁਸ਼ਟਾਂ ਨੇ ਗੁਲੇਲਾਂ ਵੀ ਮਾਰੀਆਂ ਅੱਖਾਂ ਵਿੱਚ, ਤੀਰ ਵੀ ਮਾਰੇ, ਹੱਥ ਨੂੜੇ ਹੋਏ ਨੇ ਪਿੱਛੇ ਸਾਹਿਬਜ਼ਾਦਿਆਂ ਦੇ। ਇਹ ਵੀ ਜ਼ਿਕਰ ਆਉਂਦਾ ਬੜਾ ਦਰਦਨਾਕ ਹੈ ਕਿ ਜਦੋਂ ਗੁਲੇਲਾ ਮਾਰ ਰਹੇ ਸੀ ਤਾਂ ਇੱਕ ਗੁਲੇਲ ਦਾ ਰੋੜਾ ਛੋਟੇ ਸਾਹਿਬਜ਼ਾਦੇ ਦੀ ਸੱਜੀ ਅੱਖ ਵਿੱਚ ਲੱਗਿਆ ਅਤੇ ਉਹ ਅੱਖ 'ਚੋਂ ਖੂਨ ਵਗਣਾ ਸ਼ੁਰੂ ਹੋ ਗਿਆ। ਹੁਣ ਸਾਡੇ ਮੱਖੀ ਬੈਠ ਜੇ ਅੱਖ 'ਤੇ, ਕੋਈ ਚੀਜ਼ ਬੈਠ ਜੇ ਸਾਡੇ, ਅਸੀਂ ਦੋਵਾਂ ਹੱਥਾਂ ਨਾਲ ਉਸ ਨੂੰ ਉਡਾਉਂਦੇ। ਉਹਨਾਂ ਨੂੰ ਇਹ ਵੀ ਨਸੀਬ ਨਹੀਂ ਹੋਏ। ਜਦੋਂ ਇਹ ਸਭ ਕੁਝ ਹੋ ਰਿਹਾ ਸੀ, ਜਿੰਨੇ ਵੀ ਲੋਕ ਉੱਥੇ ਮੌਜੂਦ ਸੀ ਕੋਈ ਇਸ ਗੱਲ ਨੂੰ ਐਪਰੀਸ਼ੀਏਟ ਤਾਂ ਕਰ ਨਹੀਂ ਸੀ ਰਿਹਾ। ਜਿਹੜੇ ਲੋਕ ਮੌਜੂਦ ਸੀ ਉਹਨਾਂ ਨੇ ਵੀ ਕਿਹਾ ਭਈ ਹੁਣ ਬਸ ਕਰੋ, ਬਹੁਤ ਹੋ ਗਿਆ। ਸਾਰਿਆਂ ਦੇ ਕਹਿਣ 'ਤੇ ਫਿਰ ਉਹਨਾਂ ਦੇ ਹੱਥ ਖੋਲ੍ਹੇ। ਕੁਦਰਤੀ ਸੀ, ਜਦੋਂ ਬੰਨੇ ਹੱਥ ਖੋਲ੍ਹੇ ਅਤੇ ਛੋਟੇ ਸਾਹਿਬਜ਼ਾਦੇ ਦਾ ਹੱਥ ਅੱਖ 'ਤੇ ਗਿਆ, ਜਿਹੜੀ ਅੱਖ 'ਚੋਂ ਖੂਨ ਵਗ ਰਿਹਾ ਸੀ। ਉਹ ਇਸ ਤਰ੍ਹਾਂ ਅੱਖ ਮਲਦੇ ਮਲਦੇ ਅਤੇ ਸਿਪਾਹੀਆਂ ਨੇ ਉਹਨਾਂ ਨੂੰ ਜ਼ੋਰ ਨਾਲ ਫੜਿਆ ਅਤੇ ਲਿਆ ਕੇ ਸੂਬੇ ਦੇ ਸਾਹਮਣੇ ਖੜ੍ਹੇ ਕਰ ਦਿੱਤੇ। ਸੂਬੇ ਨੂੰ ਖਿਆਲ ਸੀ ਵੀ ਹੁਣੇ ਟੁੱਟ ਚੁੱਕੇ ਨੇ, ਹੁਣੇ ਹਾਰ ਚੁੱਕੇ ਨੇ, ਹੁਣ ਇਹ ਇਸਲਾਮ ਕਬੂਲ ਕਰ ਲੈਣਗੇ।
उन्हें फिर उन्होंने नेड़े करके एक बार कड़कमी आवाज कहा भाई हुण ते मुसलमान बनोगे ना तुसी हैरान होंगे कि बाबा फतेह सिंह जिन्हां दा एक हाथ अख ते रख्या सी ते नाल बाबा जोरावर सिंह जिन्हां ने अपना एक हाथ फतेह सिंह दे मोढ़े ते रख्या दोवां ने सिर मार दिता इस्लाम नहीं कबूला जदों उन्होंने जोर नाल इनकार किया तो कहरवान हुए सूबे ने उस वेले कहा कि इन्हों जिंदे नीह चक जाओ जिस थड़े ते उसका मसनद लग्या सी बैठा सी उत्थी इट्टां मंगवाईया गई उस वेले कार्रवाई शुरू हो गई उस थड़े दे नाल ही एक दिवे नाल खड़े करके दीवार जिहड़ी सी बच्चियां नूं चिड़ना शुरू करता क्योंकि सज्जे खब्बे कोई होर उसनू दीवार नूं ओट नहीं सी या जब बच्चों ते दीवार चिणी जा रही सी कुदरती आ उन्हां दा शरीर थोड़ी बहुत हरकत चाहुंदा सी कच्ची गारे दी दीवार सी उह दो तीन वार डिगी तो फिर किसी ने चुगली कीती भी इह तां गुरु गोबिंद सिंह महाराज दी करामात आ इह दीवार चिणी नहीं जाणी जिन्नी वार मर्जी चिण लो ते इन्हां दा काम उदां ही तमाम कर दिओ ते उस तो बाद सूबे ने कहा कि इन्हां दे सिर जिहड़े ने वो कटार दे नाल तलवार दे नाल सीस तो जुदा करो जलाद बुलाया गया उन्हूं कहा भी इन्हां दे सिर वड्डे ने साहिबजादियां दे उस जलाद ने कहा मेरी अखां बन्न दिओ पहलां फिर साहिबजादियां ते वार करांगा उन्हूं पुछिया वजीत खान ने कि तू गुरु गोबिंद सिंह तो डर गया तू उहदे पुत्रां नूं शहीद करन ते कहना मेरी अखां बंद दो वो कहन लगा मैं एडा जुल्म अखी देख के नहीं कर सकता ते उहने कहा इहनूं तहखाने च सुट दिओ ते इहदा वी हशर इही करांगे ही वॉज अरैसटड एंड लेटर किल्ड फिर दूसरा जलाद बुलाया गया उस तों साहिबजादियां ਦੇ ਸਿਰ ਜਿਹੜੇ ਸੀ ਉਹ ਕਟਾਰ ਨਾਲ ਜੁਦਾ ਕੀਤੇ ਗਏ ਨੀਮ ਬੇਹੋਸ਼ੀ ਦੀ ਹਾਲਤ ਵਿੱਚ ਸਨ ਕਿਉਂਕਿ ਕੁੱਟੇ ਮਾਰੇ ਇੰਨੇ ਸੀ ਔਰ ਉਹਨਾਂ ਦੀ ਇਸ ਸ਼ਹਾਦਤ ਦਾ ਜਿਹੜਾ ਜ਼ਿਕਰ ਉਸ ਵੇਲੇ ਦਾ ਜੋ ਉਹਨਾਂ ਨੇ ਜਦੋਂ ਸਾਹਿਬਜ਼ਾਦਿਆਂ ਨੂੰ ਉਹਨਾਂ ਦੇ ਸੀਸ ਜਿਹੜੇ ਸੀ ਉਹ ਕਟਾਰ ਨਾਲ ਜੁਦਾ ਕੀਤੇ ਗਏ ਉਹਦਾ ਜ਼ਿਕਰ ਜੋ ਭਾਈ ਕੇਸਰ ਸਿੰਘ ਛਿੱਬਰ ਹੋਰਾਂ ਦਾ ਬੰਸਾਵਲੀ ਨਾਮਾ ਹੈ ਬੰਸਾਵਲੀ ਨਾਮਾ ਦਸਾਂ ਪਾਤਸ਼ਾਹੀਆਂ ਦਾ ਉਸਦੇ ਵਿੱਚ ਉਹ ਜ਼ਿਕਰ ਕਰਦੇ ਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਕਿ 9 ਸਾਲ ਅਵਸਥਾ ਜੋਰਾਵਰ ਸਿੰਘ ਜੀ ਬਹੇ ਉਹਨਾਂ ਦੀ ਉਮਰ ਦਾ ਜ਼ਿਕਰ ਕਰਦੇ ਨੇ 7.5 ਸਾਲ ਅਵਸਥਾ ਫਤਿਹ ਸਿੰਘ ਜੀ ਲਏ ਉਹ 7.5 ਸਾਲ ਦੀ ਤਕਰੀਬਨ ਉਮਰ ਜ਼ੋਰਾਵਰ ਸਿੰਘ ਦੇ ਪ੍ਰਾਣ ਖੰਡੇ ਨਾਲ ਬੇਗ ਛੂਟ ਗਏ ਜਦੋਂ ਬਾਬਾ ਜ਼ੋਰਾਵਰ ਸਿੰਘ ਦਾ ਸੀਸ ਧੜ ਨਾਲ ਜੁਦਾ ਕੀਤਾ ਗਿਆ ਉਹ ਤੁਰੰਤ ਜੋਤੀ ਜੋਤ ਸਮਾ ਗਏ ਅੱਧੀ ਘੜੀ ਫਤਿਹ ਸਿੰਘ ਜੀ ਚਰਨ ਮਾਰਦੇ ਰਹੇ ਔਰ ਤੜਪਦੇ ਰਹੇ ਬਾਬਾ ਫਤਿਹ ਸਿੰਘ ਅੱਧੀ ਘੜੀ ਤੱਕ ਸੀਸ ਕੱਟ ਜਾਣ ਤੋਂ ਬਾਅਦ ਪੈਰ ਮਾਰਦੇ ਰਹੇ ਤੜਫਦੇ ਰਹੇ ਅੱਧੀ ਘੜੀ ਦਾ ਭਾਵ ਹੈ ਲਗਭਗ 13-14 ਮਿੰਟ ਉਸ ਤੋਂ ਬਾਅਦ ਉਹਨਾਂ ਦਾ ਸਰੀਰ ਠੰਡਾ ਹੋ ਗਿਆ ਬੜੇ ਦਰਦਨਾਕ ਮੰਜ਼ਰ ਹੈ ਬੜਾ ਦਰਦਨਾਕ ਵਾਕਿਆਤ ਹਨ ਇਹਨਾਂ ਨੂੰ ਕੋਈ ਵੀ ਮਨੁੱਖ ਸਧਾਰਨ ਅਵਸਥਾ ਵਿੱਚ ਬਿਆਨ ਨਹੀਂ ਕਰ ਸਕਦਾ ਮੈਂ ਇਹ ਸਮਝਦਾ ਹਾਂ ਕਿ ਇਹ ਸਿੱਖੀ ਸਿਦਕ ਦੇ ਕਠਨ ਇਮਤਿਹਾਨ ਦੇ ਮਾਸੂਮ ਸਾਹਿਬਜ਼ਾਦੇ ਜਿਹੜੇ ਨੇ ਉਹ ਸਭ ਤੋਂ ਛੋਟੀ ਉਮਰ ਦੇ ਪ੍ਰੀਖਿਆਰਥੀ ਸਨ
ਔਰ ਉਹ ਵੱਡੀ ਮੈਰਿਟ ਨਾਲ ਇਸ ਸਿਦਕ ਦੀ ਪ੍ਰੀਖਿਆ ਵਿੱਚੋਂ ਪਾਸ ਹੋਏ। ਜਿਸ ਜਿਨ੍ਹਾਂ ਥਾਵਾਂ 'ਤੇ ਸੂਬਾ ਸਰਹੰਦ ਦੇ ਮਹਿਲ ਸੀ ਉੱਥੇ ਹੋ ਗਏ। ਅੱਜ ਉਹਨਾਂ ਥਿਹਾਂ ਨੂੰ ਪੁਲਿਸ ਦੇ ਬੂਟ ਲਤਾੜਦੇ ਹਨ, ਉੱਥੇ ਪੁਲਿਸ ਦਾ ਕੈਂਪ ਹੁੰਦਾ ਹੈ। ਔਰ ਜਿਸ ਥਾਂ 'ਤੇ ਸਾਹਿਬਜ਼ਾਦੇ ਸ਼ਹੀਦ ਹੋਏ ਹਨ ਉਸ ਥਾਂ 'ਤੇ ਸਿੰਘ ਸਭਾ ਸੱਜਦੀ ਹੈ। ਲੱਖਾਂ ਦੀ ਗਿਣਤੀ ਵਿੱਚ ਲੋਕ 11, 12, 13 ਪੋਹ 3 ਦਿਨ ਸਜਦਾ ਕਰਨ ਵਾਸਤੇ ਉੱਥੇ ਜੁੜਦੇ ਹਨ। ਪਰ 300 ਸਾਲਾਂ ਦੇ ਨਾਲ ਨਾਲ ਮੈਂ ਸਮਝਦਾ ਸਾਡੇ ਮਨਾਂ ਵਿੱਚੋਂ ਇਸ ਤੇਜ਼ ਤਰਾਰ ਯੁੱਗ ਵਿੱਚ ਅਸੀਂ ਗੁਰੂ ਦਸਮ ਪਾਤਸ਼ਾਹ ਦੇ ਨਾਮ ਲੇਵਾ ਸਿਦਕ ਤੋਂ ਵੀ ਹਾਰੇ ਹਾਂ ਅਤੇ ਉਸ ਦਰਦ ਦੀ ਸ਼ਿੱਦਤ ਵੀ ਸਾਡੇ ਸਲੀਕਿਆਂ ਵਿੱਚੋਂ ਘੱਟਦੀ ਅਤੇ ਗੈਪ ਹੁੰਦੀ ਜਾ ਰਹੀ। ਅੱਜ ਦੇਖ ਰਹੇ ਹਾਂ ਕਿ ਉੱਥੇ ਖੇਡ ਮੇਲੇ ਹੁੰਦੇ ਨੇ, ਕਬੱਡੀ ਦੇ ਮੈਚ ਹੁੰਦੇ ਨੇ, ਫੁੱਟਬਾਲ ਦੇ ਮੈਚ ਹੁੰਦੇ ਨੇ, ਲੰਗਰਾਂ ਵਿੱਚ ਅਨਾਊਂਸਮੈਂਟ ਹੁੰਦੀ ਹੈ, ਲੱਡੂ ਜਲੇਬੀਆਂ ਦਾ ਲੰਗਰ ਹੈ, ਸਾਧ ਸੰਗਤ ਛੱਕ ਕੇ ਜਾਓ, ਇੱਥੇ ਬਦਾਮਾਂ ਵਾਲੀ ਖੀਰ ਵਰਤਾਈ ਜਾ ਰਹੀ ਹੈ। ਸਿਆਸਤਦਾਨ ਆਪਣੀਆਂ ਆਪਣੀਆਂ ਪਾਰਟੀਆਂ ਦੀਆਂ ਕਾਨਫਰੰਸਾਂ ਕਰਦੇ, ਇੱਕ ਦੂਜੇ ਨੂੰ ਗਾਲੀ ਗਲੋਚ ਕਰਦੇ ਹਨ, ਠੀਕ ਉਸ ਸਮੇਂ ਜਿਸ ਵੇਲੇ ਸਾਹਿਬਜ਼ਾਦੇ ਨੀਹਾਂ ਵਿੱਚ ਚਿਣ ਰਹੇ ਹੁੰਦੇ ਨੇ। ਅਸੀਂ ਬੜੀ ਖੋਜ ਤੋਂ ਬਾਅਦ ਉਹ ਸਮਾਂ ਕੱਢਣ ਦੀ ਕੋਸ਼ਿਸ਼ ਕੀਤੀ ਕਿ ਕਿਸ ਵੇਲੇ ਸਾਹਿਬਜ਼ਾਦੇ ਜਿਹੜੇ ਨੇ ਉਹ ਸ਼ਹੀਦ ਹੋਏ। ਇਹ ਕੋਈ ਸਵੇਰੇ 10 ਤੋਂ 11:15 ਵਜੇ ਤੱਕ ਦਾ ਟਾਈਮ ਬਣਦਾ, 12 ਪੋਹ ਦਾ, ਕੁਛ ਵਕਤ 'ਤੇ ਲਿਆ ਕੇ ਉਹਨਾਂ ਨੂੰ ਤਸੀਹੇ ਦੇ ਕੇ 11 ਵਜੇ 11:15 ਵਜੇ ਸ਼ਹੀਦ ਕਰਤਾ ਸੀ ਨੀਹਾਂ ਚਿਣ ਤੋਂ ਬਾਅਦ। ਮੈਂ ਜਦੋਂ ਦੂਜੇ ਇਤਿਹਾਸ ਵਿੱਚ, ਦੂਸਰੀਆਂ ਕੌਮਾਂ ਦੇ ਇਤਿਹਾਸ ਵਿੱਚ ਨਜ਼ਰ ਮਾਰਦਾ, ਮੁਸਲਮਾਨਾਂ ਦੇ, ਇਸਲਾਮ ਦੇ ਇਤਿਹਾਸ ਵਿੱਚ ਇਹ ਜਿਹੜਾ ਤਾਜ਼ੀਆ ਕੱਢਦੇ ਨੇ, ਰਮਜ਼ਾਨ ਦਾ ਜਿਹੜਾ ਮਹੀਨਾ ਹੈ, ਇਹ ਉਹਨਾਂ ਦੇ ਇਤਿਹਾਸ ਵਿੱਚ ਵੀ ਅੰਤਾਂ ਦੀ ਉਦਾਸੀ ਦਾ ਮਹੀਨਾ ਹੈ। ਰਮਜ਼ਾਨ ਦੇ ਮਹੀਨੇ ਹਜ਼ਰਤ ਮੁਹੰਮਦ ਸਾਹਿਬ ਦੇ ਦੋਤਰੇ ਔਰ ਉਹਨਾਂ ਦੇ ਅੱਗੋਂ ਸਾਹਿਬਜ਼ਾਦੇ, ਉਹਨਾਂ ਨੂੰ ਭੁੱਖੇ ਰੱਖ ਕੇ, ਪਿਆਸੇ ਰੱਖ ਕੇ ਸ਼ਹੀਦ ਕੀਤਾ ਗਿਆ ਸੀ ਕਰਬਲਾ ਦੇ ਮੈਦਾਨ ਵਿੱਚ, ਕਰਬਲਾ ਦੇ ਮੈਦਾਨ ਵਿੱਚ। ਇਸ ਗੱਲ ਨੂੰ ਕੋਈ 1340 ਜਾਂ 1342 ਸਾਲ ਹੋ ਗਏ ਨੇ। ਅੱਜ ਵੀ ਰਮਜ਼ਾਨ ਦੇ ਮਹੀਨੇ ਵਿੱਚ ਮੁਸਲਮਾਨ ਪੈਗੰਬਰ ਹਜ਼ਰਤ ਮੁਹੰਮਦ ਸਾਹਿਬ ਦੇ ਦੋਤਰੇ ਔਰ ਉਹਨਾਂ ਦੇ ਨਿਵਾਸੇ ਉਹਨਾਂ ਨੂੰ ਚੇਤੇ ਕਰਕੇ ਤਾਜ਼ੀਆ ਕੱਢਦੇ ਹਨ, ਆਪਣੀਆਂ ਛਾਤੀਆਂ ਕੁੱਟ ਕੁੱਟ ਕੇ ਖੂਨ ਕੱਢ ਲੈਂਦੇ ਹਨ। ਇਸ ਮਹੀਨੇ ਵਿੱਚ ਕੋਈ ਲਜ਼ੀਜ਼ ਪਕਵਾਨ ਨਹੀਂ ਬਣਦੇ। ਇਸਲਾਮ ਨੂੰ ਮੰਨਣ ਵਾਲੀਆਂ ਔਰਤਾਂ ਭੜਕੀਲੇ ਕੱਪੜੇ ਨਹੀਂ ਪਹਿਨਦੀਆਂ, ਕਾਲਾ ਲਿਬਾਸ ਪਹਿਨਦੀਆਂ ਹਨ, ਕਾਲੇ ਦੁਪੱਟੇ ਪਹਿਨਦੀਆਂ ਹਨ। ਔਰ ਉਸ ਦਿਨ ਜਿਸ ਦਿਨ ਇਹ ਬੱਚੇ ਸ਼ਹੀਦ ਹੋਏ, ਉਹ ਆਪਣੀਆਂ ਚੂੜੀਆਂ ਤੋੜ ਦਿੰਦੀਆਂ ਹਨ ਔਰ ਉਦੋਂ ਤੱਕ ਤੋੜਦੀਆਂ ਹਨ ਜਦ ਤੱਕ ਉਹਨਾਂ ਚੂੜੀਆਂ ਵਿੱਚੋਂ ਖੂਨ ਨਹੀਂ ਨਿਕਲਦਾ ਬਾਹਾਂ ਵਿੱਚੋਂ। ਉਸ ਖੂਨ ਦੇ ਨਾਲ ਉਹ ਸ਼ਹੀਦਾਂ ਨੂੰ ਨਜ਼ਰਾਨਾ ਪੇਸ਼ ਕਰਦੇ ਹਨ। ਇਸੇ ਤਰ੍ਹਾਂ ਉਹਨਾਂ ਦੇ ਦੂਸਰੇ ਨਵਾਈ ਛਾਤੀਆਂ ਕੁੱਟਦੇ, ਛਾਤੀਆਂ ਵਿੱਚੋਂ ਖੂਨ ਕੱਢ ਲੈਂਦੇ ਹਨ, ਉਹ ਖੂਨ ਦਾ ਨਜ਼ਰਾਨਾ ਪੇਸ਼ ਕਰਦੇ ਹਨ। ਲਗਭਗ 1340 ਸਾਲ ਹੋ ਗਏ, ਸਾਡੇ ਸ਼ਹੀਦਾਂ ਨੂੰ 300 ਸਾਲ ਹੋਏ ਨੇ। ਅਸੀਂ 325 ਸਾਲ 'ਚ ਸਭ ਕੁਝ ਭੁਲਾ ਦਿੱਤਾ। ਮੈਂ ਇਸ ਕਰਕੇ ਬਿਆਨ ਕਰ ਰਿਹਾ ਬਈ ਕਿ ਕਦੇ ਅਸੀਂ ਇਹ ਦਸੰਬਰ ਦੇ ਮਹੀਨੇ ਵਿੱਚ 1 ਪੋਹ ਤੋਂ 13 ਪੋਹ ਤੱਕ ਜਿਨ੍ਹਾਂ ਦੀਵਾਰਾਂ ਵਿੱਚ ਸਾਹਿਬਜ਼ਾਦੇ ਚਿਣੇ ਗਏ, ਕਦੇ ਉਹਨਾਂ ਇੱਟਾਂ ਦਾ ਬੋਝ ਆਪਣੀ ਛਾਤੀ 'ਤੇ ਮਹਿਸੂਸ ਕੀਤਾ ਹੈ। ਤੁਹਾਡੇ ਬੱਚਿਆਂ ਨੂੰ ਲਿਟਾ ਕੇ ਕੋਈ 4 ਇੱਟਾਂ ਉਹਨਾਂ ਦੀ ਛਾਤੀ 'ਤੇ ਰੱਖ ਦੇਵੇ, ਤੁਸੀਂ ਕਿੰਨਾ ਕੁ ਚਿਰ ਦੂਰ ਬਹਿ ਕੇ ਵੇਖੋਗੇ? ਸਾਡੇ ਬੱਚੇ ਦੀ ਅੱਖ 'ਚ ਕੋਈ ਤੀਲਾ ਪੈ ਜੇ
ਅਸੀਂ ਲਹੂ ਲੁਹਾਣ ਹੋ ਜਾਂਦੇ ਤੇ ਗੁਰੂ ਸਾਹਿਬ ਦੇ ਬੱਚਿਆਂ ਨਾਲ ਕੀ ਕੁਛ ਹੋਇਆ ਇਹ ਅਸੀਂ ਕਦੇ ਵੀ ਆਪਣੇ ਤਸੱਵਰ ਵਿੱਚ ਨਹੀਂ ਲਿਆਉਂਦਾ। ਇਸ ਲਈ ਮੈਂ ਸਾਰੀ ਸਿੱਖ ਕੌਮ ਨੂੰ, ਹਰ ਦਰਦਮੰਦ ਇਨਸਾਨ ਨੂੰ, ਜਿੱਥੇ ਵੀ ਕਿਤੇ ਕੋਈ ਸੰਸਾਰ ਦੇ ਕੋਨੇ ਵਿੱਚ ਬੈਠਾ ਹੈ, ਉਹਨਾਂ ਨੂੰ ਬਹੁਤ ਦਰਦ ਨਾਲ ਅਪੀਲ ਕਰਨੀ ਚਾਹੁੰਦਾ, ਜੇ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਔਰ ਉਹਨਾਂ ਦੀ ਅਜ਼ਮਤ ਨਾਲ ਜੁੜੇ ਹੋਏ ਨੇ, ਦੋ ਤਿੰਨ ਫੈਸਲੇ ਜ਼ਰੂਰ ਕਰੋ। ਇੱਕ ਤਾਂ ਇਹ ਤਿੰਨਾਂ ਦਿਨਾਂ ਵਿੱਚ ਕੋਈ ਵੀ ਗੁਰੂ ਨਾਨਕ ਨਾਮ ਲੇਵਾ, ਕੋਈ ਸਿੱਖ ਜੋ ਗੁਰੂ ਸਾਹਿਬ ਨੂੰ ਮੰਨਦਾ ਉਹ ਇਹਨਾਂ ਤਿੰਨਾਂ ਦਿਨਾਂ ਵਿੱਚ ਕੋਈ ਸ਼ਾਦੀ ਜਾਂ ਸ਼ਗਨਾਂ ਦਾ ਤਿਉਹਾਰ ਨਾ ਮਨਾਏ। ਸਾਦਾ ਭੋਜਨ ਕਰੋ, ਸਾਦੇ ਲਿਬਾਸ 'ਚ ਰਹੋ। ਅਸੀਂ ਤਾਂ ਇਹਨਾਂ ਦਿਨਾਂ 'ਚ ਜ਼ਮੀਨ 'ਤੇ ਸੌਂਦੇ ਹਾਂ, ਅਸੀਂ ਪਲੰਗਾਂ 'ਤੇ ਨਹੀਂ ਸੌਂਦੇ, ਠੰਡੇ ਪਾਣੀ ਨਾਲ ਇਸ਼ਨਾਨ ਕਰਦੇ ਹਾਂ, ਸਾਦਾ ਭੋਜਨ ਬਣਾਉਂਦੇ ਹਾਂ। ਕੋਸ਼ਿਸ਼ ਕਰੋ ਇਹਨਾਂ ਦਿਨਾਂ ਵਿੱਚ ਸ਼ਰਾਬ ਦਾ ਸੇਵਨ ਨਾ ਕਰੋ, ਮੀਟ ਮਾਸ ਮੱਛੀ ਇਹਨਾਂ ਚੀਜ਼ਾਂ ਸਾਰੀਆਂ ਤੋਂ ਪਰਹੇਜ਼ ਕਰੋ। ਸਾਦਗੀ ਔਰ ਅਦਬ ਦੇ ਨਾਲ ਸਾਹਿਬਜ਼ਾਦਿਆਂ ਦੀ ਜੋ ਮਹਾਨ ਸ਼ਹਾਦਤ ਹੈ ਉਸ ਪ੍ਰਤੀ ਆਪਣੀ ਅਕੀਦਤ ਦਾ ਇਜ਼ਹਾਰ ਕਰਦੇ, ਅਕੀਦਤ ਦਾ ਨੂੰ ਪੁਨਰ ਸਮਰਪਿਤ ਹੁੰਦੇ, ਸਾਡਾ ਜੋ ਜੀਵਨ ਜਿਉਣ ਦਾ ਢੰਗ ਹੈ, ਸਲੀਕਾ ਹੈ, ਉਹਦੇ ਵਿੱਚ ਥੋੜ੍ਹੀ ਬਹੁਤ ਤਬਦੀਲੀ ਕਰੀਏ। ਜੋ ਗੋਬਿੰਦ ਦੇ ਲਾਲ ਸਾਡੇ ਲਈ ਕਰ ਗਏ, ਦੁਨੀਆ 'ਤੇ ਕੋਈ ਉਦਾਹਰਣ ਹੋਰ ਨਹੀਂ ਮਿਲਦੀ। ਅਤੇ ਹੁਣ ਇਹ ਸਾਡਾ ਫਰਜ਼ ਬਣਦਾ ਕਿ ਨਿੱਕੀ ਉਮਰੇ ਵੱਡੀਆਂ ਸ਼ਹਾਦਤਾਂ ਦੇਣ ਵਾਲਿਆਂ ਦੀ ਯਾਦ ਨੂੰ ਦਿਲੋਂ ਵਿਸਰਨ ਨਾ ਦਈਏ, ਅਤੇ ਜਿਸ ਮਸ਼ਾਲ ਨੂੰ ਜਗਦੀ ਰੱਖਣ ਲਈ ਉਹਨਾਂ ਆਪਣਾ ਲਹੂ ਪਾਇਆ ਉਸ ਦੀ ਲਹੂ ਨੂੰ ਕਦੇ ਮੱਧਮ ਨਾ ਪੈਣ ਦਈਏ। ਉੱਧਰ ਚਾਰ ਪੁੱਤਰਾਂ, ਮਾਂ ਗੁਜਰੀ ਅਤੇ ਅਨੇਕਾਂ ਸਿੰਘਾਂ ਦੀ ਸ਼ਹਾਦਤ ਤੋਂ ਬਾਅਦ ਸਰਬੰਸਦਾਨੀ ਨੇ ਕਿੱਥੇ ਡੇਰੇ ਲਾਏ, ਉਹ ਬਿਰਤਾਂਤ ਅਗਲੇ ਹਿੱਸੇ 'ਚ ਪੇਸ਼ ਕਰਾਂਗੇ।